जी गुड मॉर्निंग जी, सत श्रीकाल सारा, की हाल चाल है सारे का। अज का ब्लॉग फिर स्टार्ट हो चुका है। अज का ब्लॉग अंदरों क्यों स्टार्ट हो, क्योंकि बाहर धुप बहुत आ। कल मीह बहुत पैंता सी, परसों मीह बहुत पैंता सी, अज उन्नी ज्यादा धुप आ। अज शायद गर्मी भी होगी, पर फिर भी मौसम चेंज हो गया। दिन साफ साफ जहा लगन लग गया, पहले जिदा होर हिसाब से सके दिन, बड़ा बुरा हाल सी गर्मी। तो हुण आपां चले आ जिम, तो जिम जाण तों पहलां आपां नूं इक दो जरूरी काम आ वो वाले करने आ, तो उस तो बाद फिर जिम जाना। जिम तो आते हुए भी एक दो जरूरी काम आ, फिर वह करने आ, फिर आप घर आना अज। सो अज मतलब असी 11 बजे जिम पुजांगे, हजे 10:30 होए आ, तो उस तो बाद शाम को 3-4 बजे तक घर पुजांगे, उस हिसाब नाल तक मैं लगता। बाकी एस्टीमेट टाइम आ, शायद छेती भी आ सकते हैं। करना हैलो रेडी हाँ, तो किरण भी रेडी होंगी पई आ, तो आप चलीए मिलते सूँ हम। आप थोड़े बाहर निकल किरण दे मिलते हैं, अगर सारे घर में जाते हैं। जुत्तियां लैन आ जाती है, उदन जुत्ती बदला के जान के लै गई सी, बदला के और होना चेंज। अंकल कहते सिल्वर कलर ले लो। अल्ला मैं कहना भाजी ले जान के गई सी उदन, कहते उन्हें दोबारा केड़ा बाजू होर को ले जाऊंगी देख के। सही गल, हम होर ले ली बदल के, औखा तेरा। अच्छा अज आम इंसान आ पवना, कल ट्रेनर बन के मिलो। बहाने हूं आ गई, नवे नवे कपड़े आए भी देखना आ गए। हूं शू मुड़ गया उधर, जुत्ती मुड़ गई। चल हूं कपड़िया की बारी आ गई, पता नहीं इन्ने कपड़े की करने। मैं भी लेके जाना कपड़े जाता हो कितने जान घूम ट्रिप से, यूनिवर्सिटी तो बाद चल लेंगे ना दूरे फाइनल महीने लिए कल्याण ने। बलैरो च कराऊगा, तो फिर बलैरो कराऊगा। चलो फिर कि बलैरो का ट्रिप रखते हैं, ठीक है ठीक है। सोलो नहीं देखूंगा मैं, नाल किसी देखूंगा, कोई होर देख लाँगे ठीक है। हाँ बाकी हम ले लवे कहने कपड़े, फिर मिलते हैं दोबारा। जब भी मैं कोई चीज लेके निकल दी हाँ, हाँ मुंडे का मूँह इदा का होंगे, उन्हें मूँह दिखाई इदा का जबरदस्ती वाली स्माइल। हाँ साढ़ा कोठी रोड आ करन ले लड़के लड़के जूद मैं लगना पुछन चला, हाँ भी पुछ लो भाजी नू। टाइट भी लगना पैना पहला, हाँ चलो ठीक है, हम चल दिया मिलने। हेलो जी, मैं कपड़े भी ले ले अपने दूजे एक्सचेंज करके, ये मेरे दो पार्सल आए, उसे दो पार्सल भी पिक कर ले। हम असी कितने चले आ, हम पवन को पार्सल आया, एक उतो चकना क्योंकि उत्थे किन्ने दिन हो गया है उन्हों, ते तो मैं कन्फर्म करना भी केड़ा पार्सल आ। ते आ हैगा चंडीगढ़ रोड साढ़े पिंड वाला, ठीक है सुनने पजैरो। ते बाकी एक अज पवन ने होर काम है, मैंने पता है इधरों क्यों आया, क्यों हौली हौली मटक मटक के मेरे काम सारे कराई जाने आ। पवन ने मैनु गड्डी लैके देनी आ, नहीं पहले झूठ ना बोली तू, मैनु कहा है जदों बलैरो चलानी है उदों मैं चलाया करूंगा, जदों जिहड़ी हुण गड्डी लवांगे आपां ओह तू चलाया करनी। मैं कहा ठीक आ,
चक लेनी है ना चलो हम रंजीत नगर गली नंबर एक च अगे मैं जल जाने होंगे करना जो मैं कॉलेज पढ़ता ही मैं शहर में होना चाहता किसी ने देखी जाने न्याणे न्याणे ने मैं करी जाना ਉਹ ਹਾਸਣ ਲੱਗ ਜਾਣਾ ਇਹਨਾਂ ਨੇ ਜਾਂ ਬਾਏ ਕਰੀ ਜਾਣਾ ਵਿੱਚੋਂ ਕੇਤਨ ਕੇਤਨ ਵੀ ਨਹੀਂ ਕਰਦਾ ਹੁੰਦਾ ਅਸੀਂ ਸਾਰੇ ਇਦਾਂ ਕਰਦੇ ਹੁੰਦੇ ਸੀ ਜਦੋਂ ਨਾ ਉਹ ਮੰਗਣੇ ਲੱਗ ਜਾਂਦੇ ਆ ਪੀਕ ਮੰਗ ਉਹ ਨਹੀਂ ਨਾ ਇਦਾਂ ਕਿ ਇਦਾਂ ਕਰਨਾ ਸੀ ਕਾ ਹਾਸਣ ਲੱਗ ਗਿਆ ਕੇਤਨ ਉਹ ਕਰਦਾ ਹੁੰਦਾ ਨਹੀਂ ਵਾਹੀ ਤਲੋ ਲਾ ਦਿੰਦੇ ਤੇ ਕਾਲਜ ਪੜ੍ਹਨ ਦੇ ਸਾਰੇ ਇਦਾਂ ਕਰਦੇ ਸੀ ਵਧੀਆ ਸਮਾਈਲ ਤਾਂ ਆ ਜਾਂਦੀ ਹੈ ਐਟਲੀਸਟ ਕਿਸੇ ਦੇ ਮੂੰਹ ਤੇ ਹੋਰ ਆ ਕਿੰਨਾ ਸੋਹਣਾ ਨਵਾਂ ਸ਼ਹਿਰ ਸਾਡਾ ਗੱਲ ਕਰੋ ਹੈ ਕੋਈ ਇਦਾਂ ਦਾ ਸ਼ਹਿਰ ਇਦਾਂ ਦਾ ਕੋਈ ਵੀ ਚੰਡੀਗੜ੍ਹ ਵੀ ਨਹੀਂ ਇਦਾਂ ਦਾ ਹੈਗਾ ਸਹੀ ਗੱਲ ਆ ਇਹਦਾ ਗੁੱਡ ਸਿਟੀ ਇਨ ਨਵਾਂ ਸ਼ਹਿਰ भुख लगी आंटी मैं रोटी खिला दो रोटी बन दो किचन गार्डन ठंडा ठंडा एरिया क्योंकि छोटे बूटे छोटे बूटिया का कोई फायदा दरख्तों का फायदा छोटिया तोड़ तोड़ के खा लिया बूटे ही फायदा चलो ठीक है पवन का घर चंगी तरह दिखाऊंगी घर है पवन का घर आप हम तुम बाद दुकान से बैठे हेलो सर सर असी तुहानू व्लॉग च देखिया सीगा कहिंदा बंदे बहुत देखे बेसबरे पर आ जिहड़ी आ है ना बेसबरी इहतों वड्डा कोई नहीं है पुछो किद्दां पता की उत्थे असी पवन के घरे बह के दो तीन दो ढाई घंटे लग गए गल्लां मारी गए ते ए मैडम जी नू इन्नी बेसबरी सी कि इन्हें पार्सले खोल लिया अपने सारे सारे पार्सल खोल खोल के देखे पे की आ की अच्छा फिर असी गल्लां नहीं करनियां मान लो ओही कहनी आ ते हुण फाइनली हुण टाइम हो गया मेरा 3:30 हो गया कि 3 बज गए ओ बल्ले इन्ना लेट हो गए फिर आपां तां 1 बजे दे आए हो जिम चों 1:30 बजे दे मतलब इन्ना टाइम लाता है 3:30 हो गया तो हम आप आए हैं वापस तो हम आप पीना जूस इतने राजू को जूस पी के राजू बे मोहब्बत सचिया ने गड्डी देखनी गड्डी जट ने पहला जाते हुए हाँ जी जी जरूरी आ गड्डी देख के फिर आप चल जाना बाकी कल की वीडियो जो पूछे ना स्विफ्ट के i20 अज रात को कमेंट आने फिर उस हिसाब से आप देखते हैं करते हैं प्लैनिंग कि गड्डी लीए ठीक है अपनी यूनिवर्सिटी कमिंग आने वाली है 27 तरीक न हाँ जी रेडी फॉर की गिफ्ट देना मैं गिफ्ट कद ले लिया 5 मिनट तक तू कहीं गई नहीं अच्छा जी की गल यू नो साढ़े घर मम्मी डैडी भी रेंदे कप्तान भी रेंदा कप्तान की रीस भी ला दी ऐ करके की कहना दसी कि कहना कि कप्तान दो दिन हो गए कल डैडी ठीक है
घंटा फिर डैडी चेता आता की हो पता नहीं फिर हो जाए सवेरे मम्मी होनी लड़े ज्यादा सवेरे मम्मी होनी लड़े 15 मिनट बाद फिर ठीक हो गया आप मेन गंदी शकल देख के चलो ठीक है जूस बन गया उन्होंने हम जूस पी लीए जूस पी के फिर बाकी गल्ला बात करते हैं फिर हम दस दें बेचनी गल सारे ठीक है एक और स्विफ्ट खड़ी कर चाहिए कहते इदा नहीं मिलनी उन्ना का बजट अपना तू मेरा नवी नवी देखा कर इन इदा दिल जाए थोड़ी है तेन दस की करता ना जी ना नहीं मुकते बकौल बकौल पता नहीं की कहना भुखे है ना सवेर तक कुछ खादा नहीं यार पर सानू समोसा खिलाते एक बबरी के घर धक्के ने यार मैं तो बोल्ट जांदा देखिया मैं सोचदा बोल्ट मॉडिफाई करा दिए दस्सियो है क्योंकि गड्डी भी मॉडिफाइड आ ट्रैक्टर भी मॉडिफाइड आ बोल्ट रहिंदा आ बल्ले राजू लव यू राजू ते आपां हुण सोचदे आ बोल्ट भी मॉडिफाई करा दिए तीन चीज़ा मॉडिफाइड हो गई हैं दस्यो कमेंट करके जरूर हौली पीला तेरा ही आ गिरन लगा अच्छा चलो ठीक है मिलते हैं पहला आवली देखनी सी बट आई लाइक दिस वन हम आप ड्राइव लें फिर देखते हैं आ 15 मॉडल आ 16 मॉडल आ ज़्यादा सोहनी लोए आ नहीं इन्नी वधिया लगी सिल्वर कलर सोलह मॉडल हां भाई किदा सोहनी किरण तो शायद आ गई पसंद मैं लगता किरण आ गई पसंद सोहनी चलो तो कितने स्विफ्ट भी खड़ी आ एक दो गड्डिया होर खड़िया वो भी देख लीजिए आप ठीक है फाइनली घर आ गए हैं तो हम वो वाला काम शुरू हो गया जिदा डर सी पता नहीं मेनू लगता है मेरिया चार लैंना है छे लैंना है पांच
ਫਿਰ ਤਾਂ ਕਹਿੰਦੇ ਫੇਰ ਚੇਂਜ ਹੋ ਗਈ ਮੇਰੇ ਰਹਿਣ ਤੋਂ ਹੋਣ ਦੀ ਚਾਹਣਾ ਹੈ ਇੱਕ ਪੈਰ ਹੋ ਇੱਕ ਹੋਰ ਭਾਈ ਜੀ ਸੂਟ ਦੇਖੋ ਸਣਾ ਟਿਕਟ ਸਮਾਇਆ ਆ ਅਨ ਸਟਿਚ ਆ ਹੁਣ ਆਹੀ ਕੱਪੜਾ ਜੋਰ ਜੱਟ ਜੇ ਚੱਲ ਪਿਆ ਆ ਮੇਰਾ ਜੋਰ ਜੱਟ ਸੀ ਹੈ ਨਾ ਸੋਹਣਾ ਹੈ ਨਾ ਲੈ ਲਾ ਕੀ ਕਰਾਉਣਾ ਇਤੋਂ ਇਹ ਸੂਟ ਪਾਉਣਾ ਹੁੰਦਾ ਹੈ ਕਰਾਉਣਾ ਕੀ ਹਾਂ ਸੋਹਣਾ ਲੈ ਆਂ ਲੈ आप ही तलाशे देने पैने तेरे मम्मी तो कहना नहीं पीले पीले ओ नहीं मम्मी आ ये सूट ना मिल दे यार देख सोने है ना मेन तो कौन है सोने हैं किन पूछ दिया किन पूछ दिया सारे हैं ना तू क्या देख सोने हैं ਸੋਹਣੇ ਆ ਪਤਾ ਹੀ ਸੀ ਮੈਨੂੰ ਤੇ ਮੰਮੀ ਆ ਪਾਉਣੇ ਦੀ ਚੀਜ਼ ਆਈ ਅੱਜ ਦੇ ਲੋ ਪਰਫਿਊਮ ਠੀਕ ਹੈ ਉਹ ਮੇਰਾ ਗਿਫਟ ਹੈ ਮੈਂ ਤਾਂ ਪਹਿਲੇ ਹੀ ਦੇ ਦੇਣਾ ਮੁਰਗੇ ਤਾਂ ਫਿਰ ਰਹਿਣਾ ਹੈ ਅੱਛਾ ਬਸ ਨਾ ਬਹੁਤ ਸੋਹਣਾ ਕੋਈ ਨਹੀਂ ਤਬਾਰੂ ਲਿਖੀ ਉੱਪਰ ਇਹਦੇ ਨਾਲ ਕੀ ਚੇਨ ਆਈ ਆਈ ਇਹ ਤੇ ਕਾਰਡ ਕੋਡ ਬਾਤ ਤੇ ਨੂੰ ਏਟੀਐਮ ਮੂਟੀਮ ਕਾਰਡ ਪਾ ਕੇ ਭੇਜਿਆ ਨਹੀਂ ਉਹ ਨਹੀਂ ਪਾਇਓ ਕਹਿੰਦੇ ਆਵੇ ਪਾ ਲਿਓ ਇਹਨਾਂ ਚੈਨ ਵੀ ਆਈ ਦਿਖਾਈ ਲੋਕਟ ਕਿਹੜਾ ਬਸ ਮੈਂ ਦੋ ਟੌਪ ਚੇਂਜ ਕੀਤੇ ਸੀ ਉਹ ਮੇਰੇ ਤੰਗ ਸੀ ਸੋਹਣਾ ਹੈ ਨਾ ਸੋਹਣਾ ਹੈ ਸੋਹਣਾ ਹੈ ਹੋਰ ਕੁਝ ਕਿਹਾ ਕਿਦਾਂ ਮੈਨੂੰ ਪਿੱਛੇ ਤੋਂ ਤੈਨੂੰ ਹੋਰ ਬਾਹਰ ਕੱਢ ਦਿੰਦਾ ਛੱਲੇ ਚ ਬਾਹਰ ਸਾਡੀ ਛੱਡ ਦਿੰਦਾ ਆ ਜਿਹੜੇ ਮੋੜ ਕੇ ਲੈ ਕੇ ਆਈ ਚੇਂਜ ਕਰਕੇ ਟੌਪ ਜੇ ਕਿ ਜਿਹੜੀ ਅਲਮਾਰੀ ਲਵਾਂਗੇ ਉਹਨੂੰ ਲਾਵਾਂਗੇ ਉਹਨੂੰ ਪਾਵਾਂਗੇ ਸੋਹਣਾ ਅਲਮਾਰੀ ਜਿਹੜੇ ਤੇ ਗੱਡੀ ਲੈਣੀ ਉਹਨੂੰ ਪਾ ਲਈ ਗੱਡੀ ਨੂੰ ਪਾ ਲਵਾਂਗੇ ਲੈ ਸੋਹਣੀਆਂ ਬੋਲਾਂਗੇ ਮੰਮੀ ਗੱਡੀ ਦੇਖੀ ਅੱਜ ਸੋਹਣੀ ਹੈ ਨਾ ਤਾਂ ਵਧੀਆ ਬਣਾਇਆ ਉਹਨੇ ਜਾਨੀ ਸੋਹਣਾ ਇੱਥੋਂ ਆਇਆ ਸਾਰਾ ਕੁਝ ਉਹ ਤੁਸੀਂ ਇੰਸਟਾਗ੍ਰam ਤੇ ਚੈੱਕ ਕਰ ਲਿਆ ਕਰੋ ਇੱਥੇ ਵੀ ਔਖਾ ਹੋ ਜਾਂਦਾ ਸੋਹਣਾ ਸੋਹਣਾ ਪੱਕੀ ਗੱਲ ਲੈ ਬਸ ਮੰਮੀ ਨੇ ਕਹਿਤਾ ਸੋਹਣਾ ਤਾਂ ਸੋਹਣਾ ਹੀ ਆ ਹੋਰ ਕੀ ਆਣਾ ਹੋਰ ਵੀ ਕੋ ਕੱਢਣ ਫਿਰਦੀਆਂ ਤੂੰ ਕੋਈ ਇਹ ਨਾ ਭੇਜਿਆ ਕਰੋ ਮੈਨੂੰ ਨਹੀਂ ਮੰਮੀ ਦੇ ਦਿੰਦੇ ਮੰਮੀ ਨੇ ਹੁਣ ਮੋਟੀ ਕਰਦੇ ਖੜਾ ਖੜਾ ਕੇ ਮੰਮੀ ਆਪਣੇ ਪਰਸ ਚ ਰੱਖ ਲੈਂਦੇ ਨਿਆਣਿਆਂ ਨੂੰ ਦੇ ਦਿੰਦੇ ਬਾਈ ਜਾਨ ਕਦੇ ਕਦੇ ਮੇਰਾ ਦਿਲ ਘੜਦਾ ਮੈਂ ਤੇਰਾ ਕੱਟਣ ਲੱਗ ਜਾਂਦਾ ਦਿਲ ਦੇਖ ਕੇ ਨਾ ਜਦੋਂ ਮੰਮੀ ਨੂੰ ਪਤਾ ਮੰਮੀ ਦੇ ਬੈਗ ਚ ਹੈਗੀ ਚਾਕਲੇਟ ਪਈ ਟੌਫੀ ਪਈ ਇਹਦਾ ਫਿਰ ਦਿਲ ਆਪੇ ਕੱਟਣ ਲੱਗ ਜਾਂਦਾ ਪਤਾ ਲੱਗ ਜਾਣਾ ਹੁਣ ਰੱਖ ਲਈਏ ਤੁਸੀਂ ਬਸ ਬਸ ਚਲੋ ਸ਼ੁਕਰ ਆ ਜਲਦੀ ਕੰਮ ਨਿਬੜ ਗਿਆ ਨਹੀਂ ਤੇ ਅੱਧਾ ਘੰਟਾ ਲੱਗ ਜਾਂਦਾ ਇੱਥੇ ਦਿਖਾਉਂਦੇ ਆ ਤੇ ਉਹ ਤੇ ਬਦਲ ਗਏ ਚੇਂਜ ਕਰਕੇ ਲੈ ਕੇ ਆਈਏ ਤਾਂ ਉਹ ਬਦਲ ਦਿੱਤਾ ਬਹੁਤ ਜ਼ਿਆਦਾ ਸੋਹਣਾ ਸੀ ਉਹ ਪਤਾ ਕੀ ਮਰਾਤੀ ਪਾ ਕੇ ਦੇਖ ਆਪਾਂ ਮੁੰਡਿਆਂ ਦਾ ਕੰਨ ਸੀ ਮੈਂ ਕਿਹਾ ਬਾਈ ਤਾਂ ਜਿੱਦ ਫੇਰ ਥੁੱਕ ਦੂਆ ਨਾ ਹੋ ਜੇ ਖਰਾਬ ਹੋ ਜੂਗਾ ਮੈਂ ਕਾ ਲੈਂਦੀ ਆ ਟੀ-ਸ਼ਰਟ ਕਾ ਪਾਉਂ ਨੇ ਪਸੰਦ ਕੀਤਾ ਉਹ ਇੱਕ ਜਿਹੜਾ ਤੋਤਾ ਬੰਨੀ ਸੀ ਅੱਛਾ ਤੁਹਾਨੂੰ ਵਧੀਆ ਲੱਗਾ ਸੀ ਕੋ ਆ ਹੋਣਾ ਨਾ ਬਸ ਇਹ ਮੈਂ ਪਸੰਦ ਕੀਤਾ ਨਾ ਫਿਰ ਦਿਸ ਇਜ਼ ਦੀ ਐਂਡ ਆਫ ਸ਼ਾਪਿੰਗ ਹੁਣ ਤੁਸੀਂ ਕੰਮ ਕਰੋ ਚਲੋ ਠੀਕ ਹੈ ਹੁਣ ਮੈਂ ਵੀ ਮੜ ਜਾ ਕੰਮ ਕਰ ਲਵਾਂ ਕੋਈ ਫੇਰ ਮਿਲਦੇ ਆ ਪਹਿਲੇ ਹੋ ਕੇ ਹਾਂ ਮੰਮੀ ਕਿਹੜਾ ਕੰਮ ਕਰਨ ਲੱਗਾ ਗੇਮ ਖੇਡਣ ਲੱਗਾ ਹੁਣ ਲੈ ਗੇਮ ਖੇਡਣ ਲੱਗਾ ਨਹੀਂ ਨਹੀਂ ਗੇਮ ਨਹੀਂ ਖੇਡਣੀ ਮੇਰਾ ਸੋਹਣਾ ਸੋਹਣਾ ਲੱਗਾ ਬਸ ਹਾਂ ਬਸ ਬਹੁਤ ਅੱਛਾ ਬਿਤ ਰੱਖ ਦੇ ਫੇਰ ਕਿਤੇ ਜੋ ਜ਼ਿਆਦਾ ਪੈਸੇ ਹੋਏ ਫਿਰ ਫੇਰ ਪਾਇਆ ਕਰਨਗੇ ਹਜੇ ਤਾਂ ਹੈ ਹੀ ਨਹੀਂ ਪੈਸੇ ਹਜੇ ਲਫਾਫੇ ਚ ਪਾ ਕੇ ਰੱਖਣੇ ਆਪਾਂ ਚਲੋ ਠੀਕ ਹੈ ਮਿਲਦੇ ਆ ਡੱਬੇ ਜਿਹੜਾ ਲਾਲ ਜਿਹਾ ਨਿਸ਼ਾਨ ਛੋਣ ਲੱਗ ਗਿਆ ਈ ਟੀਵੀ ਤੇ ਜਿਹੜੇ ਕਹਿੰਦਾ ਪੈਸੇ ਮੁੱਕਣ ਵਾਲੇ ਆ ਇਹ ਹੁਣੇ ਪਾ ਕੇ ਹਟਿਆ ਇੱਕ ਡੱਬਾ ਡਾ ਕੰਮ ਕੀਤਾ ਕਹਿੰਦਾ ਨਾ ਡੈਡੀ ਦੀਆਂ ਖਬਰਾਂ ਰੁਕ ਜਾਣੀਆਂ ਸੀਗੀਆਂ ਨਹੀਂ ਤਾਂ ਹੈ ਡੈਡੀ ਡੈਡੀ ਸਵੇਰੇ ਬਾਂਦਰ ਕਿੱਦਾਂ ਕਰਦਾ ਸੀ ਹੈ ਨਾ ਹੱਸਦਾ ਹੀ ਹੋਣਾ ਬੰਦੇ ਨੂੰ ਹੱਸਦਾ ਸੀ ਹੈ ਹਾਂ ਬਹੁਤ ਸੀ ਹੈ ਸਾਰੇ ਦੰਦ ਕੀ ਕਹਿੰਦਾ ਜੀ ਕੁਝ ਵੀ ਨਹੀਂ ਉਹ ਕਰਦਾ ਸੀਗਾ ਗੱਲ ਕਰਦੀ ਆ ਦੇਖ ਕੇ ਹੱਸਦੇ ਸੀ चलो ਹੈ ਰੈਡੀ ਬੱਚੇ ਜਿਹਨੂੰ ਕਰਾਉਂਦਾ ਸੀ ਹਾਂ ਅੱਜ ਅਸੀਂ ਗੱਡੀ ਦੇਖ ਕੇ ਆਏ ਇੱਕ ਲੈ ਲਈਏ ਕੀ ਕਰਨੀ ਹੈਗੀ ਤਾਂ ਯਾਰ ਤੁਹਾਡੇ ਕੋਲ ਆ ਕਿਰਨ ਕਹਿੰਦੀ ਆ ਮੰਗਦੀ ਛੇੜਦਾ ਆ ਉੱਦੇ ਕਹਿਣਾ ਕੋਈ ਛੋਟੀ ਗੱਡੀ ਮੈਂ ਕਿਹਾ ਚਾਹੀਦੀ ਘਰੇ ਰੱਖਣੀ ਹੈ ਨਾ ਲੈ ਆਈਏ ਸੈਕਿੰਡ ਹੈਂਡ ਦੇ ਦਿਓ ਪੈਸੇ ਮੜ ਜਾ
ਦੇ ਦਿਓ ਪੈਸੇ ਹੈ ਗੱਡੀ ਕਿਹੜਾ ਮਾੜੀ ਹੁੰਦੀ ਹੈ ਲੈ ਉਹ ਲੈ ਆਉਣੀ ਪੈਸੇ ਦੇ ਦੋ ਪੈਸੇ ਦੇ ਦੋ ਅਰੇ ਝੋਨੇ ਤੇ ਤਾਂ ਦੇ ਦੂੰਗਾ ਹੁਣ ਤਾਂ ਨਹੀਂ ਆਇਆ ਉਹ ਅਸੀਂ ਵੀ ਤਾਂ ਹੀ ਤਿਆਰੀਆਂ ਕਰਦੇ ਹਾਂ ਝੋਨਾ ਆਉਣੇ ਵਾਲਾ ਹੈ ਤਾਂ ਆਪਾਂ ਜਦ ਤੱਕ ਦੇਖਾਂਗੇ ਜਦ ਝੋਨਾ ਆਉਣਾ ਤੁਹਾਡਾ ਕਿਹੜਾ ਕਿੱਦਾਂ ਕਰਦੇ ਆ ਲੁੱਟਦੇ ਆ ਪਹਿਲੇ ਦੇਖਣਾ ਸ਼ੁਰੂ ਕਰ ਦਿੰਦੇ ਫਸਲ ਤੋਂ ਦੇਖ ਲਾ ਛੋਟੀ ਗੱਡੀ ਚਾਹੀਦੀ ਨਹੀਂ ਜਿਹੜੀ ਇਹ ਪਵਨੇ ਨੂੰ ਆਉਂਦੀ ਹੈ ਮੈਂ ਛੋਟੀ ਦੇਖ ਲਾ ਮੈਂ ਕਿ ਮੇਰੇ ਡੈਡੀ ਮੰਮੀ ਅਸੀਂ ਤਿੰਨਾਂ ਨੇ ਚੱਲ ਜਾ ਕਰਨਾ ਘੁੰਮਣ ਜਾਓ ਹਾਂ ਜਿਹੜੀ ਉਹ ਲੈ ਜਾ ਕਰੋ ਵੱਡੀ ਛੋਟੀ ਗੱਡੀ ਤੇ ਸ਼ਹਿਰ ਤੇ ਹਮ ਤਾਂ ਬਹੁਤ ਵਧੀਆ ਤੁਹਾਨੂੰ ਇਹ ਜਿੱਥੇ ਨਹੀਂ ਛੋਟੀ ਗੱਡੀ ਤੇ ਮੋੜ ਮੜਈਆ ਜੇ ਵੱਡੇ ਕੰਮ ਲਈ ਆਏ ਚੰਡੀਗੜ੍ਹ ਵੀ ਛੋਟੀ राजस्थान जाएगी राजस्थान जाएगी चल जूगी ना तो ना करोगे पक्की गल इंजन वधिया है ना ਇੰਜਣ ਤਾਂ ਸਿਰ ਤੇ ਹੀ ਉਹਦਾ ਕੁਝ ਸਹੀ ਗੱਲ ਆ ਇਹਦਾ ਇੰਜਣ ਹਾਂ ਵਾਲਾ ਆ ਇਹਦਾ ਹਾਂ ਵਾਲਾ ਨਾ ਵਾਲਾ ਨਹੀਂ ਹੈਗਾ ਇੰਜਣ ਬਹੁਤ ਤਕੜਾ ਚੀਜ਼ ਆ ਡੈਡੀ ਨੇ ਰੋਟੀ ਵੀ ਖਾਈ ਰੋਟੀ ਖਾਈ ਡੈਡੀ ਰੋਟੀ ਅਸੀਂ ਰਹਿ ਗਏ ਰੋਟੀ ਨੂੰ ਸਾਡਾ ਗ੍ਰੀਨ ਟੀ ਦਾ ਟਾਈਮ ਦੇਖ ਲਓ ਦਾਲ ਸਵਾਸੀ ਮੈਂ ਤੜਕਾ ਲਾਇਆ ਸੀ ਡੈਡੀ ਲੂਣੇ ਮੱਠਾ ਮੜਾ ਜਾ ਚੱਲ ਲੂਣੇ ਮਿੱਠਾ ਸੀ ਨਾ ਇੱਕ ਦਿਨ ਕਿਰਨ ਨੇ ਕੱਦੂ ਬਣਾਇਆ ਬੜੇ ਐਕਸਾਈਟਡ ਡੈਡੀ ਨੂੰ ਨਹੀਂ ਪਤਾ ਸੀ ਕਿਰਨ ਨੇ ਬਣਾਇਆ ਆਖੇ ਕਹਿੰਦੇ ਡੈਡੀ ਕੱਦੂ ਦੇਖ ਕੱਦੂ ਕਿੰਨਾ ਸਵਾਦ ਬਣਾ ਡੈਡੀ ਕਹਿੰਦਾ ਕਿਸੇ ਕੰਮ ਦਾ ਨਹੀਂ ਸੀ ਕੱਦੂ ਡੈਡੀ ਕਹਿੰਦਾ ਨਾ ਲੂਣ ਨਾ ਮਿਰਚ ਨਾ ਤੜਕਾ ਪੂਰਾ ਭੁੰਨਿਆ ਡੈਡੀ ਉਦੋਂ ਕੱਦੂ ਵਧੀਆ ਨਹੀਂ ਸੀ ਕੱਦੂ ਠੀਕ ਹੀ ਸੀ ਲੂਣ ਮਿਰਚ ਸਿਰਫ ਲੂਣ ਮਿਰਚ ਮੱਠਾ ਸੀ ਇਹ ਲੂਣ ਮਿਰਚ ਥੋੜਾ ਕਰਾਰਾ ਬਣਦਾ ਆ ਤਾਂ ਉਹੀ ਗੱਲ ਹੋਈ ਕਿ ਜਦੋਂ ਕਦੇ ਆਪਣੇ ਘਰੇ ਵੀ ਗਿਆ ਸੀ ਕਹਿੰਦੇ ਲੂਣ ਮਿਰਚ ਹੈ ਨਹੀਂ ਉਦੋਂ ਦਾ ਸਵਾਦ ਆ ਡੈਡੀ ਜੇ ਲੂਣ ਮਿਰਚ ਹੈ ਨਹੀਂ ਫੇ ਸਵਾਦ ਹੁੰਦੀ ਜੀ ਇਹ ਤਾਂ ਕੁਝ ਵੀ ਨਹੀਂ ਸਵਾਦ ਰੱਖਦਾ ਤੁਸੀਂ ਸਿੱਧਾ ਕਹਿੰਦੇ ਸਵਾਦ ਨਹੀਂ ਸੀ ਸਵਾਦ ਆਈ ਨਹੀਂ ਸੀ ਦੇਖਿਆ ਸਹੀ ਗੱਲ ਆ ਪਨੀਰ ਬਣਾ ਲਓ ਲੂਣ ਮਿਰਚ ਹੈ ਨਹੀਂਗਾ ਹਾਂ ਉਹ ਕਿਸੇ ਕੰਮ ਦਾ ਨਹੀਂ ਹੁੰਦਾ ਕਿਸੇ ਕੰਮ ਦਾ ਵੀ ਨਹੀਂ ਆ ਸਹੀ ਗੱਲ ਆ ਰੋਟੀ ਖਾਣੇ ਵਾਲਾ ਰੋਟੀ ਵੀ ਗਲ ਚ ਫਸ ਜਾਣੀ ਹੈ ਮੰਮੀ ਕਿੱਥੇ ਆ ਮੰਮੀ ਸੋਈ ਚੱਲ ਲੂਣ ਮਿਰਚ ਨਾਲ ਖਾ ਹੋ ਜਾਂਦੀ ਰੋਟੀ ਬਣ ਗਈ ਰੋਟੀ ਬਣਾਇਆ ਦੁੱਧ ਦੀ ਵਾਲੀ ਦੇ ਲਈ ਮੰਮੀ ਉਹ ਦਿੰਦੇ ਉਹ ਮੰਮੀ ਦਾ ਕੰਮ ਆ ਵੀ ਰੋਟੀ ਦਾ ਰੋਟੀ ਅਸੀਂ ਦੋਨਾਂ ਦਾ ਗ੍ਰੀਨ ਟੀ ਦੋਨੇ ਜਣੀਆਂ ਦਾ ਦਿੰਨੇ ਜਣੀਆਂ ਦਾ ਸਹੇਲੀ ਹੈ ਤੁਸੀਂ ਹੈ ਰੋਟੀ ਤਾਂ 6 ਵਜੇ ਹੁਣ ਗਾਂ ਪੱਕੀ ਹੋ ਗਈ ਬਸ ਨਹੀਂ ਤਾਂ ਡੈਡੀ ਤੋਂ ਭਾਂਡੇ ਭੰਨ ਦੂੰ ਮੈਂ ਰੋਟੀ ਮਤਲਬ ਕੀ ਹੈ ਭਾਂਡੇ ਸਾਰੀ ਦਿਹਾੜੀ ਖਾਣੀਆਂ ਤੇ ਰੋਟੀਆਂ ਅਸੀਂ ਕਿਹ ਖਾਣ ਚੱਲਦੀ ਆ ਪਤਾ ਨਹੀਂ ਕਿਹਦੀ ਆ ਸਮਾਈਲ ਦੇਖੋ ਸਮਾਈਲ ਦੇਖੋ ਤੁਸੀਂ ਐ ਹੱਸਦਾ ਹੀ ਰਹਿੰਦਾ ਡੈਡੀ ਬਸ ਲੈ ਕੀ ਕਰਦੇ ਸਾਲੇ ਆ ਤਾਂ ਉਹਦੇ ਵੀ ਬੰਦੇ ਨਾਲ ਨਾ ਉਹਦੇ ਹੋਏ ਤਾਂ ਸੀਰੀਅਸ ਜਿਹਾ ਤਾਂ ਬੰਦਾ ਕਹਿੰਦਾ ਕੈਮਰਾ ਖੋਲ ਕੇ ਡੈਡੀ ਹੁਣ ਸੀਰੀਅਸ ਹੋ ਗਿਆ ਉਹਦੇ ਹੁਣ ਡੈਡੀ ਨੇ ਸੁਣਾ ਨਹੀਂ ਡੈਡੀ ਦੀ ਸਮਾਈਲ ਦੇਖੋ ਡੈਡੀ ਕਹਿੰਦਾ ਤੂੰ ਤਾਂ ਆਈ ਬਣਾਈ ਜਾਂਦੇ ਆ ਗੱਲ ਤਾਂ ਤੁਸੀਂ ਸੁਣੀ ਨਹੀਂ ਮੇਰੀ ਡੈਡੀ ਤੋਂ ਕਹੇ ਆ ਪਿੱਛੇ ਵੀ ਡੈਡੀ ਵਰਗਾ ਲੱਗਦਾ ਬੈਠਾ ਹੋਵੇ ਡੈਡੀ ਤੁਹਾਡੇ ਪਿੱਛੇ ਤੁਹਾਡੇ ਵਰਗਾ ਬੈਠਾ ਪਉਂਦਾ ਕਹਿੰਦਾ ਇੱਦਾਂ ਗੁੱਡਾ ਬੈਠਾ ਗੁੱਡਾ ਡੈਡੀ ਵੀ ਸਾਡਾ ਗੁੱਡਾ ਹੀ ਆ ਹਾਂਜੀ ਹਾਏ ਹਾਏ ਦਿਲ ਨਹੀਂ ਲੱਗਦਾ ਅੱਜ ਸਵੇਰੇ ਕੀ ਹੋਇਆ ਤੈਨੂੰ ਪਤਾ ਸਵੇਰੇ ਗੱਲ ਕੀ ਹੋਈ ਸੀ ਕਹਿੰਦਾ ਦੱਸੀ ਮੈਂ ਆਇਆ ਬਾਹਰ ਉੱਠ ਕੇ ਸੁੱਤਾ ਉੱਠੇ ਮੈਂ ਕਿਹਾ ਮੰਮੀ ਉਹ ਕਹਿੰਦੇ ਮੰਮੀ ਤਾਂ ਹੈ ਨਹੀਂ ਮੰਮੀ ਉੱਧਰ ਮੰਮੀ ਨੱਠੀ ਆਈ ਉੱਧਰ ਮੰਮੀ ਕਹਿੰਦੇ ਕੀ ਹੋਇਆ ਮੈਂ ਕੁਛ ਦਿਲ ਨਹੀਂ ਲੱਗਦਾ ਤੇਰੇ ਤੋਂ ਬਿਨਾ ਚੇਤਾ ਉਹ ਕਹਿੰਦੀ ਲੈ ਪਖੰਡ ਕਰਦਾ ਕਿੱਦਾਂ ਹੋਇਆ ਦੱਸੀ ਦੁਬਾਰਾ ਬੋਲ ਕੇ ਦੱਸੀ ਕਿੱਦਾਂ ਕਹੀ ਸੁੱਤਾ ਉੱਠ ਕੇ ਆਇਆ ਸੀ ਨਾ ਮੈਂ ਕੀ ਕਹੇ ਬਣਾ ਲਈ ਸੀ ਕੱਪੜੇ ਹਾਂ ਤੇ ਚਲੋ ਮਿਲਦੇ ਸਾਨੂੰ ਹੁਣ ਦੋਵੇਂ ਟਾਈਮ ਤੱਕ ਦੁਬਾਰਾ ਉਹ ਦਿਖਾ ਦਿੱਤਾ ਕਪਤਾਨ ਭਾਈ ਹੁਣ ਦੇਖ ਲਓ ਤੁਸੀਂ ਬਾਹਰ ਖੜੇ ਦਰਵਾਜੇ ਮੋਰੇ ਹੋਰ ਇਹ ਬਹੁਤ ਤੰਗ ਕਰਦਾ ਲੱਗਾ ਰੋਟੀ ਪਾਉਣੇ ਮਸਲਾ ਦਾਲ ਨਾਲ ਰੋਟੀ ਪਾਉਣੀ ਅੱਜ ਚਲੋ ਬਾਈ ਉੱਠੋ ਨਹੀਂ ਹੁਣ ਦਹੀਂ ਨਹੀਂ ਪਾਏਗਾ ਹੁਣ ਦਾਲ ਪਾਏਗਾ ਇੱਕ ਟਾਈਮ ਦਹੀਂ ਇੱਕ ਟਾਈਮ ਦਾਲ ਇੱਦਾਂ ਕਰਿਆ ਕਰਨਾ ਹੁਣ ਚਲੋ ਠੀਕ ਹੈ ਹੁਣ ਕਰੀਏ ਭਰ ਕੇ ਨਹੀਂ ਪਾਈਦੀ ਹੁੰਦੀ ਹੈ ਚਾਹ ਪਾਈਦੀ ਹੈ ਰੋਟੀਆਂ ਨੂੰ ਸਾਰੀਆਂ ਨੂੰ ਸਮਝਾਓ
ਉਹ ਮਾੜਾ ਹੋਇਆ ਨਾ ਉਹਨੇ ਮੈਨੂੰ ਦੱਸਿਆ ਸਾਰੀ ਗੱਲ ਕਰੋ ਹੋਰ ਚਲੋ ਠੀਕ ਆ ਹਾਂਜੀ ਤੇ ਲਓ ਜੀ ਆਹ ਵਾਲਾ ਵਲੌਗ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਹੁਣ ਤੁਸੀਂ ਕਹਿਣਾ ਹੁਣ ਤਾਂ ਸਵੇਰ ਹੋਈ ਹੈ ਤੁਹਾਨੂੰ ਪਤਾ ਲੱਗ ਜਾਂਦਾ ਇੱਕ ਦਿਨ ਮੈਂ ਪਹਿਲਾਂ ਵੀ ਇੱਦਾਂ ਕਹਿਤਾ ਸੀ ਮੈਂ ਕਿਹਾ ਰਾਤ ਦੇ ਇੰਨੇ ਟਾਈਮ ਹੋਏ ਆ ਜਦੋਂ ਮੈਂ ਕਿਹਾ ਰਾਤ ਨੂੰ ਫੋਨ ਆ ਗਿਆ ਉਹ ਸ਼ੀਸ਼ੇ ਦੇ ਅੱਗੇ ਕਿਰਨ ਪਿੱਛੇ ਪੂਨੀ ਪੂਨੀ ਜੀ ਕਰਦੀ ਸੀਗੀ ਤੁਸੀਂ ਵੈਰੀ ਵੈਰੀ ਇੰਟੈਲੀਜੈਂਟ ਬੰਦੇ ਆ ਤਾਂ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ ਹੁਣ ਸਵੇਰ ਹੋਈ ਹੈ ਸਵੇਰ ਦੇ ਹੋਏ ਆ 10:30 ਤੇ ਅੱਜ ਅਗਲਾ ਵਲੌਗ ਪੂਰਾ ਘੈਂਟ ਹੋਣ ਵਾਲਾ ਪੂਰਾ ਘੈਂਟ ਬੰਬ ਸਿਰਾ ਗੱਲਬਾਤ ਹੋਣ ਵਾਲੀ ਆ ਤੇ ਉਹ ਇਹ ਵਾਲੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਠੀਕ ਆ ਤੇ ਹੋਰ ਕੁਝ ਕਹਿਣਾ ਸਾਨੂੰ ਮਜ਼ਦੂਰ ਇੱਕ ਤਾਂ ਜਿੰਦਾਬਾਦ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਦੱਸਿਓ i20 ਜਾਂ ਸਵਿਫਟ ਕੱਲ੍ਹ ਵਾਲੀ ਵੀਡੀਓ ਦੇ ਜਿਹੜੇ ਸੀਗੇ ਕਮੈਂਟ ਕਾਫੀ ਆਏ ਕਿ ਸਵਿਫਟ ਲੈ ਲਓ i20 ਲੈ ਲਓ ਪਰ 50-50 ਜਿਹਾ ਹੀ ਸੀ ਕੰਮ ਨਾ ਪੂਰਾ ਐਗਜ਼ੈਕਟ ਨਹੀਂ ਕਿਸੇ ਨੇ ਦੱਸਿਆ ਇੰਨਾ ਤੇ ਬਾਕੀ ਤੁਹਾਨੂੰ ਕਮੈਂਟ ਸੱਚ ਕਾਫੀ ਹੋਰ ਸੁਣੋ ਤੇ ਉਧਰ ਸਾਡੇ ਇੰਸਟਾਗ੍ਰam ਤੇ ਆਏ ਰੇਂਜ ਰੋਵਰ ਲੈ ਲਓ ਮਾਸਟਰੀ ਦੇ ਲੈ ਲਓ BMW ਲੈ ਲਓ ਆ ਲੈ ਲਓ ਇਦਾਂ ਇੱਕ ਬਾਈ ਨੇ ਸਿਰੇ ਲਾਤਾ ਕਹਿੰਦੇ ਤੁਸੀਂ ਵੀਡੀਓ ਚ ਕਹਿ ਦਿੱਤਾ ਸਵਿਫਟ ਤੇ i20 ਛੋਟੀ ਗੱਡੀ ਕੋ ਲੈਣੀ ਹੈ ਕਹਿੰਦੇ ਛੋਟੀ ਹੁੰਦੀ ਆ ਤੇ ਉਹ ਮਤਲਬ ਉਦਾਂ ਸਾਈਜ਼ ਚ ਛੋਟੀ ਕਹਿੰਦੇ ਸੀਗੇ ਉਦਾਂ ਤਾਂ ਬਹੁਤ ਮਹਿੰਗੀਆਂ ਭਾਈ ਛੋਟੀਆਂ ਜ਼ਿਆਦਾ ਮਹਿੰਗੀਆਂ ਆ ਵੱਡੀਆਂ ਇਹ ਸਸਤੀਆਂ ਮਿਲ ਜਾਣੀਆਂ ਤੁਹਾਨੂੰ ਮੈਂ ਦੱਸ ਦਿੰਦਾ ਠੀਕ ਹੈ ਤੇ ਚਲੋ ਠੀਕ ਹੈ ਹੁਣ ਤੁਹਾਨੂੰ ਮਿਲਦੇ ਆਪਾਂ ਕੱਲ੍ਹ ਦੀ ਵੀਡੀਓ ਚ ਬਾਏ ਬਾਏ ਟਾਟਾ ਤੇ ਇੰਸਟਾਗ੍ਰam ਤੇ ਸਨੈਪਚੈਟ ਤੇ ਐਡ ਤੇ ਫੋਲੋ ਕਰ ਲਿਓ ਤੇ ਬਸ ਬਾਏ ਬਾਏ।